ਔਰ ਨੰਬਰਦਾਰ ਜੀ ਕੀ ਕਹਿੰਦੇ ਆ? ਉਹ ਪੰਚ ਬਣ ਗਏ ਜੀ, ਸੱਤ ਸਾਲੀਆਂ ਕਹਿੰਦੇ ਸੇਵਾ ਕਰਨੀ ਪਿੰਡ ਦੇ ਬੰਦਿਆਂ ਦੀ। ਆ ਫੜ ਲੈ ਫੜ, ਦੇਖਿਆ ਇਮਾਨਦਾਰੀ ਦਾ ਫਾਇਦਾ ਕਿੱਡਾ ਵੱਡਾ ਗਾਹਕ ਆ। ਮੈਂ ਕਿਹਾ ਚਾਚੇ ਦਾ ਇਮਾਨਦਾਰ ਢਾਬਾ। ਔਰ ਸ਼ੁਗਲੀ ਜਲਦੀ ਕਰ ਜਲਦੀ ਖਾਓ ਯਾਰ, ਖਾਂਦੇ ਕਿਉਂ ਨੀ? ਸਰਦਾਰ ਜੀ ਬਹੁਤ ਸਵਾਦ ਰੋਟੀ, ਬਹੁਤ ਸਵਾਦ। ਚਾਚਾ ਜੀ ਰੋਟੀ ਬਹੁਤ ਸਵਾਦ ਹੈ ਜੀ। ਚਾਚਾ ਜੀ ਮਜ਼ਾ ਹੀ ਆ ਗਿਆ। ਪੈਸਾ ਖੀਰ ਪੇ ਜਾ, ਖੀਰ ਖਾਓਗੇ? ਖੀਰ ਪੈਸੇ ਆਪਾਂ ਆਪਣੇ, ਪੈਸੇ ਆਪੋ ਆਪਣੇ ਦੇਣੇ। ਨਹੀਂ ਫੇਰ ਕੀ ਕਰਨੀ ਜੀ, ਖੀਰ ਖਾ ਗਏ, ਖੀਰ ਖੂਰ ਨੀ ਖਾਣੀ। ਚਾਚਾ ਜੀ ਇੱਦਾਂ ਕਰੋ, ਖੀਰ ਰਹਿਣ ਦਿਓ, ਬਿੱਲ ਹੀ ਭੇਜ ਦਿਓ। ਬਿੱਲ ਭੇਜਾ 28 ਰੁਪਏ। ਕਿੱਦਾਂ ਮਤਲਬ? ਅਸੀਂ ਸਾਰਿਆਂ ਨੇ ਆਪੋ ਆਪਣਾ ਬਿੱਲ ਦੇਣਾ, ਇਸ ਕਰਕੇ ਸਾਨੂੰ ਵੱਖਰਾ ਵੱਖਰਾ ਹਿਸਾਬ ਦਿਓ। ਵੱਖਰਾ ਵੱਖਰਾ 1 2 3 4 5 6 7 1 2 3 4 5 6 7 13 13 ਰੁਪਏ ਹੋ ਗਏ ਤੁਹਾਡੇ ਸਾਰਿਆਂ ਦੇ 13 13 ਦੇ ਇਹ ਇਮਾਨਦਾਰ ਚਾਚੇ ਦਾ ਢਾਬਾ ਹੈ ਟੋਟਲ 28 ਰੁਪਈਏ ਸਾਰਿਆਂ ਦੇ 13 13 ਉਹ ਕਿੱਦਾਂ ਬਣੇ ਬਈ? ਨਹੀਂ ਤੁਹਾਨੂੰ ਸਾਡੀ ਇਮਾਨਦਾਰੀ ਸ਼ੱਕ ਹੈ? ਦੱਸੋ ਕਿੱਦਾਂ ਬਣੇ ਜੇ ਜ਼ਿਆਦਾ ਸਾਡੀ ਇ
28 ਨੂੰ 7 ਸਾਰੀਆਂ ਚ ਵੰਡਣਾ ਨਾ, ਇਹ 7 ਨਾਲ ਕਰ ਦੋ ਨੂੰ ਤਕਸੀਮ। 7 ਏਕਮ ਕਿੰਨੇ ਹੁੰਦੇ ਜੀ? ਇਹ ਲਓ 7 ਏਕਮ 7, ਬਾਕੀ ਬਚੇ 21, ਇਹ ਲਓ 21। ਸਤੁਤੀਆ ਕਿੰਨੇ ਹੁੰਦੇ? ਸਤੁਤੀਆ 21, ਇਹ ਲਓ ਸਤੁਤੀਆ 21। ਥੱਲੇ ਆ ਗਿਆ ਕਾਟਾ। ਚਾਚਾ ਜੀ ਇਹ ਗੱਲ ਕੀ ਬਣੀ? ਮੈਨੂੰ ਤੇ ਇਹ ਹਿਸਾਬ ਗਲਤ ਲੱਗਦਾ ਪਿਆ ਮੈਨੂੰ। ਤੁਹਾਨੂੰ ਕੋਈ ਸ਼ੱਕ ਹੈ ਜੇ ਵੀ? ਤੁਸੀਂ ਹਿਸਾਬ ਕਰਕੇ ਦੱਸੋ। ਆਪਾਂ ਦੂਜੇ ਦਿਨ ਲਗਾ ਲੈਂਦੇ ਹਾਂ। ਲਓ ਕਿੰਨੇ ਬੰਦੇ ਸੀ ਆਪਾਂ? 7। 7 ਵਾਲੀਆਂ ਨਾ। ਹਾਂ ਲਓ ਹੁਣ ਇਹ ਤਸੱਲੀ ਕਰ ਦਿੰਦੇ ਹਾਂ। 1, 2, 3, 4, 5, 6, 7। ਆ ਲਓ ਆ ਧਿਆਨ ਰੱਖੋ ਇੱਧਰ। ਹਾਂਜੀ। 3, 3, 6, 3, 9, 3, 12, 3, 15, 3, 18, 3, 21, 22, 23, 24, 25, 26, 27, 28। ਹੁਣ ਤਸੱਲੀ ਹੈ।